ਲੱਗੀ ਸੀ। ਗਲੀਆਂ 'ਚ ਬੜਾ ਏ ਹਨੇਰਾ ਮੇਰੀ ਜਾਨ, ਦੱਸ ਮੈਨੂੰ ਕਿੱਥੇ ਘਰ ਤੇਰਾ ਮੇਰੀ ਜਾਨ। ਤੇਰੇ ਦਿਲ ਤੇ ਮੈਂ ਲਾਉਣਾ ਏ ਨੀ ਡੇਰਾ ਮੇਰੀ ਜਾਨ, ਜੇ ਤੂੰ ਸੱਪਣੀ ਤੇ ਮੈਂ ਵੀ ਆ ਸਪੇਰਾ ਮੇਰੀ ਜਾਨ। ਐਵੇਂ ਵਿਸਕੀ ਦੇ ਬੈਗ 'ਚ ਨਾ ਲਾਇਆ ਕਰ ਤੂੰ, ਕਦੇ ਮੱਖਣ ਮਲਾਈ ਵੀ ਤੇ ਖਾਇਆ ਕਰ ਤੂੰ। ਜੀਨ ਵਾਲੀ ਏ ਪੰਜਾਬੀ ਸੂਟ ਪਾਇਆ ਕਰ ਤੂੰ, ਮੇਰੇ ਸੁਪਨੇ 'ਚ ਗੇੜੀ ਛੇੜੀ ਲਾਇਆ ਕਰ ਤੂੰ। ਮੈਨੂੰ ਚਾਹ ਚੜਿਆ ਤੇ ਨਾਲੇ ਸਾਹ ਚੜਿਆ। ਡਰ ਗਈ ਮੈਂ ਰਾਤੀ 2:45 ਦੇ, ਤੂੰ ਮੇਰੇ ਕਮਰੇ 'ਚ ਆ ਵੜਿਆ। ਤੇ ਦੱਸ ਕਾਹਤੋਂ ਪੈਰ ਰੱਖੀ ਨਾ ਸੱਪ ਤੇ, ਤੂੰ ਛੱਤ ਮੇਰੀ ਆਇਆ ਨਾ ਚੁੱਪਾ ਟੱਪ ਕੇ। ਫੇਰ ਨਾ ਕਹੀਂ ਕਿ ਤੇਰਾ ਮੋਰ ਬਣਿਆ, ਮੇਰੇ ਪਿੰਡ ਦੀ ਮੰਡੀਰ ਤੈਨੂੰ ਲੈ ਜੂ ਚੱਕ ਕੇ। ਹੈਰੇ ਗਹਿਰੇ ਕਿਸੇ ਦੀ ਨਾ ਗੱਲ ਗੌਰਦੀ, ਚੀਕ ਮੈਂ ਕਢਾਈ ਰੱਖਦੀ ਆ ਫੌੜਦੀ। ਤੇ ਮੇਰੇ ਬਾਰੇ ਆਖਦੇ ਜੋ ਸਹੀ ਆਖਦੇ, ਮੈਂ ਮਹੀਨੇ ਵਿੱਚ 90 ਦਿਨ ਤੋੜਦੀ।